G welcome. Sajid Tech TV. ਉਹਦਾ ਪਿਓ ਕਿੱਥੇ ਆ ਪਤਾ ਜੀ? ਮੈਂ ਸਾਰਿਆਂ ਨੂੰ ਜਾਣਦਾ ਇਹਨਾਂ ਦੀ ਜੱਦੀ ਕੁਸ਼ਤੀ ਨਹੀਂ ਹੈ ਕਿੱਥੇ ਉਹਦਾ ਪਿਓ? ਕਮਰ ਚ ਹੋਣਾ ਇੱਥੇ ਨਾ ਤੇ ਫੇਰ ਕਿਵੇਂ ਫੋਨ ਕਰ ਕਿਸੇ ਨੂੰ ਕੰਮ ਆਣਾ ਕਿਸੇ ਨੂੰ ਕਿਸੇ ਪਾਸੇ ਇੱਕ ਵਾਰ ਕਿਤੇ ਵੇਖ ਇੱਕ ਦੋ ਵਾਰੀ ਫੋਨ ਬਣਾ ਕੇ ਦੇਦਾ ਸਾਰਾ ਕੁਝ ਕਰਕੇ ਆਇਆ ਯਾਰ ਉਹ ਲਾਕ ਹੋ ਕੱਪੜੇ ਲੈ ਲਿਆ ਪੈਸੇ ਚੇਂਜ ਕਰਕੇ ਆਇਆ ਉਹ ਕੋਡ ਬਾਈ ਜੀ ਲਾਕ ਹੋ ਜਾਣਾ ਇਹਦਾ ਅਕਾਊਂਟ ਲਾਕ ਹੋ ਕੇ ਫਿਰ 5000 ਤੇ ਚੜ ਜਾਣਾ ਪੰਗਾ ਨਹੀਂ ਜ਼ਿਆਦਾ ਲੈਣਾ।